ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਇਸ਼ਾਰਿਆਂ ਹੀ ਇਸ਼ਾਰਿਆਂ 'ਚ ਸ਼੍ਰੀ ਮੁਕਤਸਰ ਸਾਹਿਬ ਦੇ SSP ਮਨਜੀਤ ਢੇਸੀ ਨੂੰ ਚੇਤਾਵਨੀ ਦੇ ਦਿੱਤੀ ਹੈ। ਸਟੇਜ ਤੋਂ ਬੋਲਦਿਆਂ ਬਾਦਲ ਨੇ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਕਾਂਗਰਸ ਦੇ ਇਸ਼ਾਰੇ 'ਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ 'ਚ ਬੂਥ ਕੈਪਚਰਿੰਗ ਕਰਵਾਈ ਹੈ, ਉਹਨਾਂ ਖਿਲਾਫ਼ ਅਕਾਲੀ ਦਲ ਦੀ ਸਰਕਾਰ ਆਉਂਦਿਆਂ ਹੀ ਸਖ਼ਤ ਕਾਰਵਾਈ ਕੀਤੀ ਜਾਵੇਗੀ ਅਤੇ ਪਰਚੇ ਵੀ ਦਿੱਤੇ ਜਾਣਗੇ। ਬਾਦਲ ਨੇ ਇੱਥੋਂ ਤੱਕ ਆਖ ਦਿੱਤਾ ਕਿ SSP ਇਹ ਨਾ ਸਮਝਣ ਕਿ ਉਹ ਕਿਸੇ ਨਾਲ ਵੀ ਧੱਕਾ ਕਰ ਸਕਦੇ ਨੇ ਅਤੇ ਜੇਕਰ ਉਹ ਫਿਰ ਵੀ ਧੱਕਾ ਕਰਨ ਤੋਂ ਬਾਜ ਨਹੀਂ ਆਉਂਦੇ ਤਾਂ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਜ਼ਿਕਰਯੋਗ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ SSP ਮਨਜੀਤ ਸਿੰਘ ਢੇਸੀ ਅਤੇ ਉਹਨਾਂ ਦੇ ਭਰਾ ਕੈਪਟਨ ਅਮਰਿੰਦਰ ਸਿੰਘ ਦੇ OSD ਸੋਨੂ ਢੇਸੀ 'ਤੇ ਬੂਥ ਕੈਪਚਰਿੰਗ ਕਰਵਾਉਣ ਦੇ ਇਲਜ਼ਾਮ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਸੁਖਬੀਰ ਬਾਦਲ ਨੇ ਅਜਿਹੀ ਚੇਤਾਵਨੀ ਦਿੱਤੀ ਹੈ। ਜੋ ਸਰਕਾਰ ਆਪਣੀ ਬਣੀ ਸਭ ਤੋਂ ਵੱਡੀ ਪਹਿਲੀ ਇਨਕੁਆਇਰੀ ਕੀਤੀ ਜਾਊਗੀ ਕਿਹੜੇ ਕਿਹੜੇ ਅਫਸਰਾਂ ਨੇ ਬੂਥ ਕੈਪਚਰਿੰਗ ਕੀਤੀ ਤੇ ਕਰਾਈ, ਜੇ ਜਿਹੜੇ ਕਹਿ ਸਕਦੇ ਹੋ ਉੱਥੇ ਜਿਹੜੇ ਪਰਚਾ ਹੋਊਗਾ ਜਿਹੜੇ ਤੁਸੀਂ ਬੂਥ ਕੈਪਚਰਿੰਗ ਕੀਤੀ ਉੱਥੇ ਪੜ੍ਹਦੇ ਹੋ ਤੁਸੀਂ ਤੇ ਉੱਥੇ ਜਾਣਾ ਹੀ ਹੈ। SSP ਇਹ ਨਾ ਸੋਚੇ ਕਿ ਮੈਂ SSP ਹੈ, ਮੈਂ ਧੱਕਾ ਵੀ ਕਰ ਸਕਦਾ, ਬੂਥ ਕੈਪਚਰਿੰਗ ਵੀ ਕਰ ਸਕਦਾ, ਗੋਲੀ ਵੀ ਚਲਾ ਸਕਦਾ, ਮਾਰ ਵੀ ਸਕਦਾ, ਨਹੀਂ ਸਕਦਾ। ਗੱਲਾਂ ਗੱਲਾਂ ਜੀ ਅਗਲੇ 2-2.5 ਸਾਲ ਨੂੰ ਟੱਪ ਜਾਣੀ ਹੈ, ਫਿਰ ਕਿੱਧਰ ਜਾਣਗੇ? ਜਿਨ੍ਹਾਂ ਨੇ ਪਾਪ ਕੀਤਾ ਭੁਗਤਣਾ ਹੈ ਜ਼ਿੰਦਗੀ ਜੀ ਪੈਣਾ, ਕਿਤੇ ਸੋਚੋ ਕਿ ਅਸੀਂ ਪਾਪ ਕਰਕੇ ਭੱਜ ਗਏ। ਜਿਹੜਾ ਜ਼ੁਲਮ ਤੁਸੀਂ ਅਕਾਲੀ ਵਰਕਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਕਰ ਰਹੇ ਹੋ। ਲੁਧਿਆਣਾ ਤੋਂ ਵਿਵੇਕ ਢਾਲ ਦੇ ਨਾਲ ਬਿਊਰੋ ਰਿਪੋਰਟ, ਦੈਨਿਕ ਸਵੇਰਾ TV।